स्वागत। मैं हरजिंदर सिंह रंधावा, तुसीं देख रहे हो पंजाब टैलीविजन, और मेरे नाल सीनियर जर्नलिस्ट मनप्रीत रंधावा जी और सरदार हमीर सिंह जी, दोनों नूं जी आया। बहुत बहुत शुक्रिया जी। धन्यवाद धन्यवाद रंधावा जी। साडे सियासतदान किसी भी गल का क्रैडिट लैण लई किसी भी हद तक चले जाते। राघव चड्ढा अमृतसर तो चलण वालियां फ्लाइट्स नूं लैके कुछ दावे करदे आ, ते इसे संदर्भ दे विच फ्लाई अमृतसर इनिशिएटिव दे करता धरता संदीप सिंह गुमटाला अमेरिका तो लाइव हो जाते, वो ये सच तस्लीम करते हैं, कुछ सच बयान करते हैं कि नहीं, ये दावे ये गल्लां हवाई ने। इहदे ते भी गल करते हैं कि आखिर इन्नी काल क्यों, इहदे उत्ते अमृतसर के एमपी भी कुछ कह रहे इस गल, वो भी सारे जिक्र छेड़ते हैं। मनप्रीत जी, आप अगला मामला भी सियासत नाल जुड़ता लैना है। एकदम कल फ्लाई अमृतसर इनिशिएटिव के संदीप गुमटाला जदों लाइव होंगे आ, काफी समय तो उन्होंने कदे कदे गल होंगी है, जदों अमृतसर के मामले उठाने होंगे, अमृतसर के एयरपोर्ट को लैके, इतों फ्लाइट्स को लैके अक्सर वो सानू भी नॉक करते रहे। ये काफी चंगे लोगों का एक ग्रुप आ जिहड़े किसी भी खुदगर्जी किसी भी मतलब तो बिना इस खित्ते दी लोड़ा, और खास तौर पर अमृतसर के एयरपोर्ट को प्रमोट करने च लगे रहिंदे आ। वख वख एयरलाइंस के सीओज़ नू समय समय मिलते रहिंदे आ और इंडिविजुअल जतना च मिलते रहिंदे आ उन्होंने समझाने लई कि किन्ने पंजाबी आउंदे जांदे आ अंतरराष्ट्रीय उड़ाना दे विच, किन्ने लोग दिल्लियों उतर के फिर पंजाब जांदे ने, ते ये बंदे जदों लाइव हो रहे होण तां इन्हां नूं सुनना बनता है। ते जिथे वो फोकस कर रहे सी कि सियासतदान किवें क्रैडिट लैण लई अगड़ पिछड़ दौड़दे दिसदे आ, वो राघव चड्ढा नूं निशाने ते लै रहे आ कि जिहड़े दावे कीते जा रहे आ ये लोगों नूं बेवकूफ बनाउण दे कीते जा रहे आ। इस मामले नूं जरा जुबान दिओ। वैसे मैं इत्थे दोस्तों एक चीज कहना चाहूंगा, साडे सियासतदान और ईवन अफसर भी पिछले दिनों के साडे एक आईएएस अफसर इस गल लई दावा करते रहे, जिहड़ी जिहड़ी उत्तरी भारत के ब्यूरोक्रेट्स जिथे इकट्ठे हुए सीगे उन्हां दे सामने ये सवाल रखा गया कि इत्थों चंडीगढ़ों वध तों वध फ्लाइट्स शुरू होण, साडी सारी टूरिज्म अमृतसर नाल जुड़ी है और चंडीगढ़ के उतरन वाले बहुते लोग चंडीगढ़ जां उस तों बाद हिमाचल वाल निकल जाते हैं, वह पंजाब का अपना नहीं गा, तीन हरियाणे पंजाब ते चंडीगढ़ का सांझा एयरपोर्ट आ। ते मैनू लगता मनप्रीत जी, जे अमृतसर की प्रमोशन है तो उहदे च पंजाब की प्रमोशन है, इहनू सेकेंडरी रख के पॉलिटिशियन अमरिंदर सिंह होण, सुखबीर बादल होण, हुण भगवंत मान होण, इहनां दे मंत्री होण जां ब्यूरोक्रेट्स होण, उह चंडीगढ़ के एयरपोर्ट नूं प्रमोट करन च लगे रहिंदे, सानू कोई मुश्किल नहीं, जरूर करन, पर अमृतसर की कीमत ते नहीं। रंधावा जी, दरअसल समीप सिंह गमताला कहिंदे की आ, इस नूं समझणा बहुत जरूरी है। अमृतसर इंटरनेशनल एयरपोर्ट की अपनी की महत्ता, इहदे बारे तां आपां गल करांगे करांगे। और समीप सिंह गमताला नूं जे कोई पॉलिटिशियन क्रैडिट लैंदा उहनां नूं कोई इतराज नहीं, उह कहिंदे लै लो क्रैडिट, पर घट्टो घट्ट सच तां बोलो, लोकां तक सही गल तां पहुंचाओ। दरअसल इह गल बिल्कुल तुहाडी गल ठीक है रंधावा जी। पिछले दिनों दे विच जदों नॉर्थ जोन काउंसल की 20वीं मीटिंग होंदी आ, जिदे विच पंजाब दे बहुत सारे सीनियर अफसर ब्यूरोक्रेट्स उत्थे अपनी अपनी गल रखदे आ, उहदे विच सिविल एविएशन डिपार्टमेंट दे राहुल भंडारी वो सैकटरी ने सिविल एविएशन दे, उन्होंने भी एक गल कही सी कि देखो जी सानू फ्लाइट्स चाहीदियां ने मोहाली एयरपोर्ट तो, मोहाली की गल कर रहे हैं, इत्थे ध्यान देना बहुत जरूरी है। नाल दी नाल ही समीप सिंह गमताला कहिंदे ने कि राघव चड्ढा ने इस तों बाद इस गल का प्रोपेगेंडा करना शुरू करता कि देखो बहुत जल्दी अमृतसर तो लंडन लई फ्लाइट्स शुरू हो जाणगीआं। हुण गल आउंदी है अगे, समीप सिंह नूं क्यों लाइव होना पिया अमेरिका तों, उह कहिंदे जदों मैं इहनां दीआं गल्लां सुणीआं ते मैनूं लगा कि नहीं, इह सही गल्लां नहीं आ, गल्लां लोकां तक सही जाणीआं चाहीदीआं ने। कहिंदे मैं गया सी 2 हफ्ते पहलां अमृतसर इंटरनेशनल एयरपोर्ट दे विच, बुरे हाल ने उत्थे स्ट्रीट लाइट्स दे, उत्थों दीआं रोड्स दे, किसे ने उस वल ध्यान नहीं दित्ता। ਜਿੱਥੋਂ ਤੱਕ ਤੁਸੀਂ ਫਲਾਈਟ ਦੀ ਗੱਲ ਕਰ ਰਹੇ ਹੋ, ਲੰਡਨ ਦੀ ਫਲਾਈਟ ਦੀ ਗੱਲ ਕਰ ਰਹੇ ਹੋ, ਕਹਿੰਦੇ ਫਰਵਰੀ ਸਨ 2018 ਤੋਂ ਲੰਡਨ ਨੂੰ ਆਲਰੇਡੀ ਫਲਾਈਟ ਚੱਲ ਰਹੀ ਆ, ਉੱਥੋਂ 3 ਹਫ਼ਤੇ ਦੀਆਂ 3 ਉਡਾਨਾਂ ਨੇ, ਤੇ ਕਹਿੰਦੇ ਨਵੀਂ ਕਿਹੜੀ ਸ਼ੁਰੂ ਕਰਨੀ ਆ, ਇਹਨੂੰ ਤੁਸੀਂ ਕਿਸ ਕਿਉਂ ਮਿਸਲੀਡ ਕਰ ਰਹੇ ਹੋ। ਉਹ ਰਾਘਵ ਚੱਡਾ ਨੂੰ ਸਵਾਲ ਕਰਦੇ ਨੇ। ਅਗਲੀ ਉਹ ਗੱਲ ਕਰਦੇ ਨੇ ਕਿ ਇਸੇ ਤਰ੍ਹਾਂ ਬਰਮਿੰਗਮ ਲਈ ਵੀ ਫਲਾਈਟ ਜਿਹੜੀ ਆ ਉਹ ਫਰਵਰੀ ਸਨ 2018 ਦੀ, ਬਲਕਿ ਲੰਡਨ ਦੀ ਸਨ 2019 ਚ ਸ਼ੁਰੂ ਹੁੰਦੀ ਆ ਰੰਧਾਵਾ ਜੀ, ਔਰ ਬਰਮਿੰਗਮ ਦੀ ਫਲਾਈਟ ਆ ਜਿਹੜੀ ਉਹ ਸਨ 2018 ਤੋਂ ਚੱਲ ਰਹੀ ਆ, ਯਾਨੀ ਕਿ ਦੋਨੇ ਫਲਾਈਟਸ ਲਗਭਗ 3-3, 4-4 ਸਾਲ ਹੋ ਗਏ। ਕਹਿੰਦੇ ਇੱਕ ਤਾਂ ਗੱਲ ਇਹ ਆ, ਬਲਕਿ ਉਹਨਾਂ ਨੇ ਇੱਕ ਨਵੀਂ ਗੱਲ ਦੱਸੀ, ਉਹਨਾਂ ਨੇ ਗੱਲ ਦੱਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਸਾਨੂੰ ਡਾਊਨਗ੍ਰੇਡ ਕੀਤਾ ਜਾ ਰਿਹਾ। ਉਹਨਾਂ ਨੇ ਇਹ ਦੱਸਿਆ ਰੰਧਾਵਾ ਜੀ ਕਿ ਜਿਹੜੀਆਂ ਸਾਡੀਆਂ ਅੰਮ੍ਰਿਤਸਰ ਤੋਂ ਡਾਇਰੈਕਟ ਫਲਾਈਟਸ ਜਾਂਦੀਆਂ ਸੀ ਲੰਡਨ ਲਈ,
ਉਹ ਹੁਣ ਲੰਡਨ ਨਹੀਂ ਜਾਣਗੀਆਂ, ਉਹ ਗੈਟਵਿਕ ਏਅਰਪੋਰਟ ਤੇ ਜਾਣਗੀਆਂ। ਇਹ ਕਹਿੰਦੇ ਕਿ ਇੱਕ ਤਰ੍ਹਾਂ ਦੀ ਡਾਊਨਗ੍ਰੇਡਿੰਗ ਆ। ਰੰਧਾਵਾ ਜੀ ਇਕੱਲਾ ਇੱਥੋਂ ਨਹੀਂ, ਅਹਿਮਦਾਬਾਦ ਤੋਂ ਵੀ, ਕੋਚੀ ਤੋਂ ਵੀ, ਗੋਆ ਤੋਂ ਵੀ, ਚਾਰ ਇਹੋ ਜਿਹੇ ਸਟੇਸ਼ਨ ਆ ਔਰ ਉਹਦੇ ਵਿੱਚ ਅੰਮ੍ਰਿਤਸਰ ਵੀ ਆ। ਹੁਣ ਇਹਦਾ ਨੁਕਸਾਨ ਕੀ ਆ? ਨੁਕਸਾਨ ਉਹਨਾਂ ਨੇ ਇਹ ਦੱਸਿਆ ਕਿਉਂਕਿ ਲੰਡਨ ਏਅਰਪੋਰਟ ਤੋਂ ਡਾਇਰੈਕਟ ਫਲਾਈਟ ਚੱਲਦੀਆਂ ਨੇ US ਲਈ, ਤੇ ਲੰਡਨ ਏਅਰਪੋਰਟ ਤੋਂ ਹੀ ਡਾਇਰੈਕਟ ਫਲਾਈਟ ਚੱਲਦੀਆਂ ਨੇ ਵੈਂਕੂਵਰ ਤੇ ਟੋਰਾਂਟੋ ਲਈ। ਹੁਣ ਉਹ ਸਾਰੇ ਪੈਸੇਂਜਰ ਜਿਹੜੇ ਲੰਡਨ ਜਾਂਦੇ ਸੀ ਔਰ ਉਸ ਤੋਂ ਬਾਅਦ ਉੱਥੋਂ ਕਨੈਕਟਿਵ ਫਲਾਈਟ ਲੈਂਦੇ ਸੀ, ਉਹਨਾਂ ਨੂੰ ਜਾਣਾ ਪਏਗਾ ਗੈਟਵਿਕ। ਗੈਟਵਿਕ ਉਹ ਜਗ੍ਹਾ ਰੰਧਾਵਾ ਜੀ ਜਿਹੜਾ ਸਾਊਥ ਹਾਲ ਤੋਂ ਲਗਭਗ 50-51 ਕਿਲੋਮੀਟਰ ਦੂਰ ਆ। ਵੈਸੇ ਮੈਨੂੰ ਇੱਕ ਵਾਰੀ ਉੱਥੇ ਮੌਕਾ ਮਿਲਿਆ ਗੈਟਵਿਕ ਏਅਰਪੋਰਟ ਤੇ, ਮੈਂ ਉੱਥੇ ਇੱਕ ਸੋਫੀਟੈਲ ਹੋਟਲ ਆ ਉੱਥੇ ਰੁਕ ਗਿਆ ਵੀ ਸਵੇਰੇ ਫਲਾਈਟ ਲੈ ਲਾਂਗੇ ਜਲਦੀ। ਤੇ ਰੰਧਾਵਾ ਜੀ ਅਸੀਂ ਉੱਥੇ ਰਹਿ ਕੇ ਵੀ ਫਲਾਈਟ ਆਪਣੀ ਮਿਸ ਕਰਤੀ ਸੀ, ਮੈਨੂੰ ਉਹ ਅੱਜ ਵੀ ਵਾਕਿਆ ਯਾਦ ਆ। ਖੈਰ ਐਨੀਵੇ ਗੱਲ ਆਪਾਂ ਅੱਗੇ ਵਧਾਉਂਦੇ ਆ। ਹੁਣ ਉਹ ਕਹਿੰਦੇ ਆ ਕਿ ਤੁਸੀਂ ਇੱਕ ਤਰ੍ਹਾਂ ਦੀ ਡਾਊਨਗ੍ਰੇਡਿੰਗ ਹੋ ਰਹੀ ਆ ਔਰ ਤੁਸੀਂ ਇਸ ਉੱਤੇ ਕੋਈ ਕੰਮ ਨਹੀਂ ਕਰ ਰਹੇ। ਦੂਸਰੀ ਗੱਲ ਉਹ ਕਹਿੰਦੇ ਆ ਕਿ ਦਰਅਸਲ ਇੱਥੋਂ ਜਿਹੜੀਆਂ ਫਲਾਈਟਸ ਨੇ ਇੱਕ ਹਫਤੇ ਦੇ ਵਿੱਚ ਅੰਮ੍ਰਿਤਸਰ ਤੋਂ ਲਗਭਗ 51 ਫਲਾਈਟਸ ਚੱਲਦੀਆਂ ਨੇ, ਦੁਬਈ ਜਾਂਦੀਆਂ ਨੇ, ਸ਼ਾਰਜਾ ਜਾਂਦੀਆਂ ਨੇ, ਦੋਹਾ ਜਾਂਦੇ ਆ, ਮਿਲਾਨ, ਰੋਮ, ਸਿੰਗਾਪੁਰ, ਇਸੇ ਤਰ੍ਹਾਂ ਕੌਲਾਲੰਪੁਰ, ਮਲੇਸ਼ੀਆ ਦੀ ਵੀ ਮੈਂ ਗੱਲ ਕਰ ਰਿਹਾ, ਤੇ UAE, ਯੂਨਾਈਟਿਡ ਅਰਬ ਐਮੀਰੇਟਸ। ਕਹਿੰਦੇ ਇਹ ਫਲਾਈਟਸ ਤਾਂ ਠੀਕ ਆ ਪਰ ਇਹਦੇ ਨਾਲ ਜਿਹੜੇ ਪੈਸੈਂਜਰਸ ਆ ਰਹੇ ਨੇ ਜਿਨ੍ਹਾਂ ਨੇ US, ਕੈਨੇਡਾ ਜਾਂ ਯੂਰਪ ਜਾਣਾ, ਉਹਨਾਂ ਲਈ ਤੁਸੀਂ ਫਲਾਈਟ ਸ਼ੁਰੂ ਨਹੀਂ ਕਰ ਰਹੇ। ਔਰ ਜਿਹੜੀ ਰਾਹੁਲ ਭੰਡਾਰੀ ਦੀ ਗੱਲ ਕਰ ਰਹੇ ਆ ਉਹ ਮੋਹਾਲੀ ਏਅਰਪੋਰਟ ਦੀ ਗੱਲ ਕਰ ਰਹੇ ਆ। ਸੋ ਜਿੰਨੀ ਦੇਰ ਤੱਕ ਤੁਸੀਂ ਕਹਿੰਦੇ ਇਹਨੂੰ ਡਿਵੈਲਪ ਨਹੀਂ ਕਰੋਗੇ, ਔਰ ਇੱਕ ਹੋਰ ਬੜੀ ਇੰਪੋਰਟੈਂਟ ਗੱਲ ਕਰਦੇ ਆ ਰੰਧਾਵਾ ਜੀ, ਕਹਿੰਦੇ ਤੁਸੀਂ ਆਮ ਤੌਰ ਤੇ ਗੱਲਾਂ ਕਰਦੇ ਹੋ, ਉਹ ਪੰਜਾਬ ਸਰਕਾਰ ਨੂੰ ਕਹਿ ਰਹੇ ਨੇ, ਆਮ ਆਦਮੀ ਪਾਰਟੀ ਨੂੰ, ਤੁਸੀਂ ਕਹਿੰਦੇ ਹੋ ਕਿ ਅਸੀਂ ਬੱਸਿਸ ਚਲਾਤੀਆਂ, ਅਸੀਂ ਏਅਰਪੋਰਟ ਤੱਕ ਬੱਸਿਸ ਚਲਾਤੀਆਂ। ਕਹਿੰਦੇ ਸਾਨੂੰ ਦੱਸਿਆ ਜਾਵੇ ਕਿ ਅੰਮ੍ਰਿਤਸਰ ਏਅਰਪੋਰਟ ਤੋਂ ਤੁਸੀਂ ਕਿਹੜੀ ਬੱਸ ਸਰਵਿਸ ਦਿੱਤੀ ਆ? ਅੱਜ ਤੱਕ ਉੱਥੋਂ ਕਿਸੇ ਤਰ੍ਹਾਂ ਦੀ ਕੋਈ ਬੱਸ ਸਰਵਿਸ ਨਹੀਂ ਆ, ਤੁਸੀਂ ਉਤਰਦੇ ਹੋ ਔਰ ਅੱਜ ਵੀ ਲੋਕਾਂ ਨੂੰ ਆਪਣੇ ਆਪਣੇ ਸਾਧਨਾਂ ਤੇ ਜਾਣਾ ਪੈਂਦਾ। ਸੋ ਇਹ ਸਾਰੀ ਵਿਵਸਥਾ ਨੂੰ ਉਹਨਾਂ ਨੇ ਖੋਲ ਕੇ ਰੱਖਤਾ। ਔਰ ਜਿਹੜੀਆਂ ਪੁਰਾਣੀਆਂ ਸਰਕਾਰਾਂ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੁਖਬੀਰ ਬਾਦਲ, ਤੁਹਾਨੂੰ ਪਤਾ ਹੀ ਹੈ ਰੰਧਾਵਾ ਜੀ, ਉਹ ਕਹਿੰਦੇ ਤੁਸੀਂ ਇਹ ਗੁਮਤਾਲਾ ਹੁਣੀ ਕਹਿ ਰਹੇ ਨੇ, ਕਹਿੰਦੇ ਇੰਨੇ ਏਅਰਪੋਰਟਸ ਬਣਾਈ ਜਾਂਦੇ ਹੋ, ਫਲਾਈਟਸ ਤੁਹਾਡੇ ਕੋਲ ਹੈ ਨਹੀਂ। ਇਹੀ ਕਾਰਨ ਆ ਰੰਧਾਵਾ ਜੀ, ਈਵਨ ਕਿ ਕੁਛ ਲੋਕਾਂ ਨੇ ਤੁਹਾਨੂੰ ਯਾਦ ਹੋਣਾ ਪੰਜਾਬ ਤੇ ਹਰਿਆਣਾ ਹਾਈਕੋਰਟ ਦਾ ਦਰਵਾਜ਼ਾ ਵੀ ਖੜਕਾਇਆ ਸੀ। ਪਰ ਰੰਧਾਵਾ ਜੀ ਹਾਈਕੋਰਟ ਇਹ ਚ ਕੀ ਕਰੇਗਾ? ਇਹ ਤਾਂ ਇੱਕ ਪ੍ਰੋਪਰ ਬਿਜ਼ਨਸ ਆ। ਬਲਕਿ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਕਿਸੇ ਤਰ੍ਹਾਂ ਦੇ ਕੋਈ ਇਨਸੈਂਟਿਵ ਦੇਣੇ ਚਾਹੀਦੇ ਆ ਤਾਂ ਕਿ ਏਅਰ ਇੰਡੀਆ ਜਿਹੜੀ ਕਿ ਹੁਣ ਪ੍ਰਾਈਵੇਟਾਈਜ਼ ਹੋ ਚੁੱਕੀ ਆ, ਇਹ ਕੋਈ ਫਲਾਈਟਸ ਇੱਥੋਂ ਸ਼ੁਰੂ ਕਰ ਸਕੇ। 2 ਮਹੀਨੇ ਲਈ ਦੇ ਦਿਓ, 3 ਮਹੀਨੇ ਲਈ ਕੋਈ ਇਨਸੈਂਟਿਵ ਦੇ ਦਿਓ, ਕਿਉਂਕਿ ਜਦੋਂ ਉਹਨਾਂ ਨੂੰ ਪੈਸੇਂਜਰ ਨਹੀਂ ਮਿਲਣਗੇ, ਜਦੋਂ ਉਹਨਾਂ ਨੂੰ ਬਿਜ਼ਨਸ ਨਹੀਂ ਮਿਲੇਗਾ, ਤੇ ਰੰਧਾਵਾ ਜੀ ਕਿਉਂ ਕੋਈ ਫਲਾਈਟਸ ਇੱਥੇ ਲੈ ਕੇ ਆਊਗਾ? ਜੀ ਰੰਧਾਵਾ ਜੀ, ਸਰਦਾਰ ਹਮੀਰ ਸਿੰਘ ਜੀ, ਜਦੋਂ ਦੇਸ਼ ਦੇ ਵਿੱਚ ਏਅਰਪੋਰਟਸ ਦੀ ਗੱਲ ਚੱਲਦੀ ਹੈ ਤੇ ਅੱਜ ਕੱਲ ਇਹਦਾ ਨਿੱਜੀਕਰਨ ਹੋ ਰਿਹਾ ਔਰ ਅੰਮ੍ਰਿਤਸਰ ਦਾ ਏਅਰਪੋਰਟ ਵੀ ਇਹਦੇ ਵਿੱਚ ਸ਼ਾਮਿਲ ਹੋਣ ਵਾਲਾ ਅਗਲੇ ਥੋੜੀ ਦੇਰ ਦੇ ਵਿੱਚ, ਇਹ ਪ੍ਰਕਿਰਿਆ ਦਾ ਹਿੱਸਾ ਹੈ ਜਦੋਂ ਇਹਨਾਂ ਨੂੰ ਪ੍ਰਾਈਵੇਟ ਹੱਥਾਂ 'ਚ ਦਿੱਤਾ ਜਾਣਾ। ਪਰ ਸਵਾਲ ਇਹ ਆ ਕਿ ਪੰਜਾਬ ਦੀ ਸਰਕਾਰ ਵੀ, ਜਦੋਂ ਕਿ ਸਾਡਾ ਟੂਰਿਜ਼ਮ ਦਾ ਹੱਬ ਇੱਥੇ ਆ, 1 ਲੱਖ ਵਿਅਕਤੀ ਲਗਭਗ ਰੋਜ਼ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਦਾ, ਉਹਦੇ 'ਚ ਬਹੁਤ ਸਾਰੇ ਸੈਲਾਨੀ ਹੁੰਦੇ ਆ, ਦੂਜੇ ਸੂਬਿਆਂ ਤੋਂ ਆਏ ਲੋਕ ਹੁੰਦੇ ਆ, ਦੂਜੇ ਦੇਸ਼ਾਂ ਤੋਂ ਆਉਣ ਵਾਲੇ ਲੋਕ ਹੈ, ਔਰ ਇਸੇ ਵੇਲੇ ਅੰਮ੍ਰਿਤਸਰ ਦੇ ਆਸੇ ਪਾਸੇ ਕਾਫੀ ਐਸੇ ਸਥਾਨ ਵੀ ਵਿਕਸਿਤ ਹੋ ਗਏ। ਵਾਹਗਾ ਬਾਰਡਰ ਦੀ ਗੱਲ ਕਰ ਲਓ, ਰਾਮ ਤੀਰਥ ਹੈ ਸਾਡਾ ਪਿੰਡ, ਹੋਰ ਕਈ ਜਗ੍ਹਾ ਐਸੀਆਂ ਨੇ ਜਿਨ੍ਹਾਂ ਦੇ ਵਿੱਚ ਲੋਕ ਜਾ ਕੇ ਰੁਕਦੇ ਆ, ਠਹਿਰਦੇ ਆ 1-2 ਦਿਨ। ਇਸੇ ਵੇਲੇ ਸਰਕਾਰ, ਪਿਛਲੀ ਸਰਕਾਰ, ਇਸ ਤੋਂ ਪਿਛਲੀ ਸਰਕਾਰ, ਤਿੰਨੇ ਸਰਕਾਰਾਂ ਦੇ ਸਮੇਤ ਇਹ ਕੋਈ ਉਹਨਾਂ ਦੇ ਤਰਜੀਹਾਂ ਦੇ ਵਿੱਚ ਏਜੰਡੇ ਹੀ ਕੁਛ ਹੋਰ ਨਜ਼ਰ ਆ ਰਹੇ ਆ, ਔਰ ਇਸੇ ਤਰ੍ਹਾਂ ਸੰਦੀਪ ਗੁਮਟਾਲਾ ਜਿਹੜੀ ਗੱਲ ਕਰ ਰਹੇ ਆ ਕਿ ਦਾਅਵੇ ਕੁਛ ਹੋਰ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਐਡਰੈਸ ਕਰਦੇ ਹੋ? ਕਿਸੇ ਵੀ ਸਰਕਾਰ ਦੀ ਹਰ ਖੇਤਰ 'ਚ ਇੱਕ ਨੀਤੀ ਹੁੰਦੀ ਆ। ਟੂਰਿਜ਼ਮ ਦੇ ਵਿੱਚ ਸਾਡੇ ਕੋਲ ਕੁੱਲ ਮਿਲਾ ਕੇ ਦਿਖਾਉਣ ਲਈ ਕੀ ਕੁਛ ਆ? ਪਹਿਲਾਂ ਹੀ ਸਾਡੇ ਕੋਲ ਠਹਿਰਦੇ ਕਿੰਨੇ ਲੋਕ ਆ ਕੇ? ਪੰਜਾਬ ਦੇ ਵਿੱਚ ਅਸੀਂ ਦਿਖਾਉਣ ਲਈ ਛੱਡਿਆ ਕੀ ਆ, ਬਚਾਇਆ ਕੀ ਆ? ਅਸੀਂ ਲਗਭਗ ਸਾਡੀਆਂ ਧਰੋਹਰਾਂ ਨੂੰ ਤੋੜ ਤੋੜ ਕੇ ਬਣਾਈ ਜਾਂਦੇ। ਹੁਣ ਤਾਂ ਗੁਰੂ ਘਰਾਂ ਦੇ ਵਿੱਚ ਵੀ ਕਾਰ ਸੇਵਾ ਦੇ ਨਾਂ ਤੇ ਬੜਾ ਕੁਝ ਟੁੱਟਿਆ। ਮੈਂ ਤੁਹਾਡੇ ਲਫ਼ਜ਼ ਲੈਣਾ ਚਾਹੂੰਗਾ ਇਹਨਾਂ ਮਾਮਲੇ। ਅਸਲ ਦੇ ਵਿੱਚ ਇੱਕ ਮਾਈਂਡ ਸੈਟ ਦੀ ਪ੍ਰੋਬਲਮ ਹੁੰਦੀ ਹੈ। ਸਾਡੇ ਤਾਂ ਹਜੇ ਤੱਕ ਇਹੀ ਨਹੀਂ ਗਿਆ ਕਿ ਬਾਰਡਰ ਸਟੇਟ ਹੈ ਜੀ, ਹੈ ਨਾ। ਬਾਰਡਰ ਸਟੇਟ ਦਾ ਵਾਰ ਵਾਰ ਜ਼ਿਕਰ ਕਰਕੇ ਬਾਰਡਰ ਏਰੀਏ ਅਸੀਂ ਉਹੀ ਛੱਡੇ ਹੋਏ ਨੇ ਪਹਿਲਾਂ ਤੋਂ, ਕਿ ਚਲੋ ਜੀ ਇੱਥੇ ਤਾਂ ਕਰਨਾ ਹੀ ਨਹੀਂ ਕੁਝ। ਹਾਲਾਂਕਿ ਹੁਣ ਲੜਾਈ ਲੱਗੀ ਨੂੰ, ਲੜਾਈ ਦੀ ਨੇਚਰ ਬਦਲ ਗਈ, ਸਿਕਿਉਰਿਟੀ ਦੇ ਰੀਜਨ ਸਾਰੇ ਬਦਲ ਗਏ, ਔਰ ਅਸੀਂ ਇਹ ਵੀ ਚਾਹੁੰਦੇ ਹਾਂ ਨਾਲ, ਪਰ ਇੱਥੇ ਬਹੁਤ ਮਾਮੂਲੀ ਜਿਹੀ ਆਵਾਜ਼ ਹੈ, ਵੱਡੀ ਆਵਾਜ਼ ਨਹੀਂ ਆਈ। ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲ੍ਹੇ ਆ ਔਰ ਉਹ ਵੀ ਬੰਦ ਵਾਂਗ ਕਰਦੇ ਨੇ, ਇੰਨੀਆਂ ਸ਼ਰਤਾਂ ਲਾ ਕੇ। ਬਾਕੀ ਹੈ ਜਿਸ ਤਰੀਕੇ ਨਾਲ ਉਹ ਖੁੱਲ੍ਹਣਾ ਚਾਹੀਦਾ, ਇਹਦਾ ਮਤਲਬ ਅਸੀਂ ਇਕੱਲਾ ਬਾਰਡਰ ਏਰੀਏ ਅਤੇ ਬਾਰਡਰ ਸਟੇਟ ਤੱਕ ਨਹੀਂ ਜਾਵਾਂਗੇ, ਸਾਡੇ ਸੰਬੰਧ ਅੱਗੇ ਵੀ ਖੁੱਲ੍ਹਣੇ ਨੇ।
ਇਸੇ ਤਰੀਕੇ ਦੇ ਨਾਲ ਅਸੀਂ ਇਹ ਵੀ ਕਹਿੰਦੇ ਹਾਂ ਕਿ ਵਪਾਰ ਖੁੱਲੇ ਵਾਗਾ ਬਾਰਡਰ ਰਾਹੀਂ, ਔਰ ਵਪਾਰ ਖੁੱਲੂਗਾ ਵੀ, ਪਰ ਪ੍ਰੋਬਲਮ ਲੋਕਾਂ ਚ ਇੱਕ ਇਹ ਵੀ ਆ ਰਹੀ ਹੈ ਕਿ ਜਿਹੜਾ ਮਾਈਂਡ ਸੈਟ ਹੈ ਨਾ, ਜਦੋਂ ਵਾਗਾ ਬਾਰਡਰ ਦੀ ਕੋਈ ਗੱਲ ਹੁੰਦੀ ਹੈ ਕਰਤਾਰ ਸਾਹਿਬ ਕੋਰੀਡੋਰ ਦੀ, ਤਾਂ ਜਿਹੜਾ ਇੱਕ ਕਰਾਚੀ ਤੇ ਬੰਬੇ ਦਾ ਇੱਕ ਕਾਰਪੋਰੇਟ ਲੌਬੀ ਹੈ, ਉਹ ਲੌਬੀ ਬਹੁਤ ਵੱਡੀ ਮਤਲਬ ਤਾਕਤਵਰ ਹੈ, ਕਿਉਂਕਿ ਉਹ ਇਹੋ ਜਿਹਾ ਕੋਈ ਨਾ ਕੋਈ ਮਾਹੌਲ ਕ੍ਰੀਏਟ ਹੁੰਦਾ ਜਿਹੜਾ ਫਿਰ ਜਾ ਕੇ ਉੱਥੇ ਹੀ ਖੜ ਜਾਂਦਾ ਜਾ ਕੇ ਇਸ ਰੀਜਨ ਦੇ ਵਿੱਚ, ਕਿਉਂਕਿ ਉੱਧਰ ਬਾਇਆ ਸਮੁੰਦਰ ਤਾਂ ਤੁਸੀਂ ਫਿਰ ਵੀ ਨਾ ਤਾਂ ਵਪਾਰ ਰੋਕਦੇ ਹੋ, ਚੱਲਦਾ ਹੀ ਹੈ ਨਾ ਤੁਹਾਡਾ, ਜੇ ਤਾਂ ਇੰਡੀਆ ਦੁਸ਼ਮਣੀ ਹੋਵੇ ਤੁਸੀਂ ਵਪਾਰ ਰੋਕ ਲਓ, ਇੱਕ ਤਾਂ ਉਹ ਡੋਮੀਨੈਂਸ ਵੀ ਆਪਣੇ ਆਪ ਦੇ ਵਿੱਚ ਦਿਖਾਈ ਦਿੰਦੀ ਹੈ ਓਵਰਆਲ। ਦੂਜਾ ਇਹ ਕਿ ਸਾਡਾ ਜਿਹੜਾ ਸਟੇਟ ਦਾ ਪੋਲੀਟੀਸ਼ੀਅਨ ਹੈ ਨਾ, ਉਹ ਵੀ ਉਸੇ ਏਰੀਆ ਵਿੱਚ ਗੱਲ ਕਰਦਾ ਜਿਹਦੇ 'ਚ ਨੈਸ਼ਨਲ ਪਾਰਟੀਆਂ ਦਾ ਲੀਡਰਸ਼ਿਪ ਕਰਦੀ ਹੈ। ਅਸੀਂ ਕਦੇ ਬਾਰਡਰ ਸੀਲ ਕਰਨ ਦੀ ਮੰਗ ਕਰ ਦਿੰਦੇ ਹਾਂ, ਕਦੇ BSF ਵਧਾਉਣ ਦੀ ਮੰਗ ਕਰ ਦਿੰਦੇ ਹਾਂ, ਕਦੇ ਡਰੋਨ ਆ ਰਹੇ ਨੇ ਇਹਦੀ ਮੰਗ ਕਰ ਦਿੰਦੇ ਹਾਂ, ਉਹ ਸਾਰੀਆਂ ਚੀਜ਼ਾਂ ਤੁਹਾਡਾ ਮਾਇੰਡ ਬਣਾਉਂਦੀਆਂ ਨੇ। ਇੱਕ ਤੁਸੀਂ ਗੁਆਂਢੀ ਕਿਹੋ ਜੇ ਚਾਹੁੰਦੇ ਹੋ, ਕਿਸ ਢੰਗ ਨਾਲ ਸਿਕਿਉਰਿਟੀ ਚਾਹੁੰਦੇ ਹੋ, ਤਾਂ ਅੰਮ੍ਰਿਤਸਰ ਲਈ ਆਉਂਦਾ ਵਿੱਚ ਉਹਦੇ। ਅੰਮ੍ਰਿਤਸਰ ਨੂੰ ਵਿੱਚ ਲਿਆਉਣ ਦਾ ਮਤਲਬ ਹੈ ਕਿ ਔਨ ਦੀ ਹੋਲ ਤੁਹਾਡੀ ਸੋਚ ਬਦਲਣੀ ਪਏਗੀ ਕਿ ਸਾਡੇ ਗੁਆਂਢੀਆਂ ਨਾਲ ਵੀ ਚੰਗੇ ਸੰਬੰਧ ਹੋਣਗੇ, ਅਸੀਂ ਤਾਂ ਦੋਸਤੀ ਕਰਾਂਗੇ ਆਪਸ ਦੇ ਵਿੱਚ। ਜੇ ਦੋਸਤੀ ਕਰਾਂਗੇ ਤਾਂ ਇਹਦੇ 'ਚ ਫਲੋ ਦੇਖੋ ਕਿੰਨਾ ਵੱਧ ਜੂਗਾ ਹੋਰ ਜ਼ਿਆਦਾ। ਅੰਮ੍ਰਿਤਸਰ ਵੀ ਦਰਸ਼ਨ ਕਰਕੇ ਲੋਕ ਲਾਹੌਰ ਨੂੰ ਤੁਰਜਿਆ ਕਰਨਗੇ, ਇੱਥੇ ਆ ਕੇ ਲੋਕ ਇੱਧਰ ਉੱਧਰ ਵੀ ਜਾ ਸਕਦੇ ਨੇ ਆਲੇ ਦੁਆਲੇ, ਫਿਰ ਜ਼ਰੂਰੀ ਥੋੜ੍ਹੀ ਆ ਕਿ ਉਹ ਕਿਸੇ ਹੋਰ ਰਸਤੇ ਆਉਣ ਦੀ ਲੋੜ ਪਏਗੀ। ਔਰ ਜਿਹੜੀ ਗੱਲ ਮਨਪ੍ਰੀਤ ਉਹਨਾਂ ਨੇ ਕੀਤੀ ਆ, ਉਹਨਾਂ ਨੇ ਆਪ ਉਠਾਈ ਜਿਹੜੀ, ਉਹ ਇਹ ਉਠਾਈ ਹੈ, ਤੁਸੀਂ ਕਹੀ ਜਾਂਦੇ ਹੋ ਫਲਾਈਟਸ ਵੱਧ ਰਹੀਆਂ ਨੇ, ਪਰ ਤੁਸੀਂ ਫਗਵਾੜਾ ਜਲੰਧਰ ਤਾਂ ਛੱਡੋ, ਤੁਸੀਂ ਤਾਂ ਦਰਬਾਰ ਸਾਹਿਬ ਤੋਂ ਵੀ ਬੱਸਾਂ ਨਹੀਂ ਲਾ ਰਹੇ ਏਅਰਪੋਰਟ ਤੱਕ ਕਿ ਉੱਥੋਂ ਲੈ ਕੇ ਆ ਜਾਣ ਅਤੇ ਇੱਥੋਂ ਛੱਡ ਕੇ ਆ ਜਾਣ ਫਟਾਫਟ, ਕੋਈ ਪ੍ਰੋਬਲਮ ਨਾ ਰਹੇ ਉਸ ਲੈਵਲ ਦੀ। ਜੇ ਤੁਸੀਂ ਬੱਸ ਕਹਿੰਦੇ ਹੋ, ਭਗਵੰਤ ਮਾਨ ਸਰਕਾਰ ਵੀ ਪਹਿਲੀਆਂ ਵੀ ਕਿ ਅਸੀਂ ਜਲੰਧਰ ਤੋਂ ਲੈ ਕੇ ਇੰਡੋ ਕੈਨੇਡੀਅਨ ਜਾ ਰਹੀ ਹੈ ਜੀ, ਦਿੱਲੀ ਏਅਰਪੋਰਟ ਦੇ ਅੰਦਰ ਜਾ ਰਹੀ ਹੈ, ਫਿਰ ਉਹ ਕਦੇ ਚੰਡੀਗੜ੍ਹ ਆਏਗੀ, ਉਹ ਅੰਮ੍ਰਿਤਸਰ ਕਿਉਂ ਨਹੀਂ ਜਾ ਰਹੀ ਭਾਈ, ਇੱਧਰੋਂ ਅੱਧ ਪਛਾੜੇ ਹੋ, ਉਹ ਲੁਧਿਆਣੇ ਤੋਂ ਲੈ ਕੇ ਵੱਖ ਵੱਖ ਥਾਵਾਂ 'ਤੇ ਅੰਮ੍ਰਿਤਸਰ ਨੂੰ ਕਿਉਂ ਨਹੀਂ ਬੱਸਾਂ ਜਾ ਰਹੀਆਂ ਉਸ ਪੱਧਰ ਦੇ ਉੱਤੇ। ਔਰ ਉਹ ਵੱਡੇ ਪੱਧਰ 'ਤੇ ਜੇਕਰ ਤੁਸੀਂ ਸਪੋਰਟ ਬੇਸ ਦਿਓਗੇ, ਤਾਂ ਸਵਾਰੀਆਂ ਮਿਲਣਗੀਆਂ ਨਾ ਯਾਤਰੂ, ਯਾਤਰੂ ਐਂ ਥੋੜ੍ਹੀ ਖਲਾਅ 'ਚ ਮਿਲ ਜਾਣਗੇ, ਉੱਥੇ ਤਾਂ ਤੁਸੀਂ ਕਹਿੰਦੇ ਜਿਵੇਂ ਮਰਜ਼ੀ ਜਾ, ਟਾਂਗਾਂ ਲੈ, ਬੱਸ ਲੈ, ਆਪਦੀ ਗੱਡੀ ਜਿੱਥੇ ਮਰਜ਼ੀ ਖੜਾਈ। ਜਿਹੜਾ ਕਾਰਪੋਰੇਟ ਨੇ ਜਦੋਂ ਇਨਵੈਸਟ ਵੀ ਕਰਨਾ ਤਾਂ ਇਨਫਰਾਸਟ੍ਰਕਚਰ ਹਮੇਸ਼ਾ ਹੀ ਗੌਰਮੈਂਟਾਂ ਨੇ ਬਿਲਡ ਕਰਕੇ ਦਿੱਤਾ ਉੱਥੇ, ਤਾਂ ਉਹ ਆ ਕੇ ਬਹਿੰਦਾ ਉੱਥੇ, ਤਾਂ ਵੈਸੇ ਤਾਂ ਉਹ ਬਹਿੰਦਾ ਹੀ ਨਹੀਂ। ਕੋਈ ਵੀ ਬੁਨਿਆਦੀ ਢਾਂਚਾ ਦੱਸੋ ਜਿਹੜਾ ਕਾਰਪੋਰੇਟ ਨੇ ਆਪ ਬਿਲਡ ਕੀਤਾ ਹੋਵੇ, ਉਹ ਬਿਲਡ ਕੀਤੇ ਕਿਤਾ ਇੱਥੇ ਆ ਕੇ ਕਹਿੰਦਾ ਕਿ ਹੁਣ ਮੈਨੂੰ ਦੇ ਦਿਓ ਇਹ, ਹੁਣ ਮੈਂ ਤੁਹਾਡਾ ਚਲਾ ਲੈਂਦਾ ਇਹ ਇਸ ਲੈਵਲ 'ਤੇ। ਅਤੇ ਜੇ ਅੰਮ੍ਰਿਤਸਰ ਦੇ ਵਿੱਚ ਉਹ ਇਨਵੈਸਟਮੈਂਟ ਉਸ ਏਅਰਪੋਰਟ ਦੇ ਆਲੇ ਦੁਆਲੇ ਪੂਰੇ ਇਲਾਕੇ ਦੇ ਵਿੱਚੋਂ ਲੋਕਾਂ ਨੂੰ ਉਹ ਸੁਵਿਧਾਵਾਂ ਕਿ ਉੱਥੇ ਜਾ ਕੇ ਲੋਕ ਚੜ੍ਹਨ, ਸਾਡੀ ਗੌਰਮੈਂਟ ਆਪਣੇ ਬਜਟ ਦਾ ਹਿੱਸਾ ਨਹੀਂ ਰੱਖਦੀ, ਫਿਰ ਨੈਸ਼ਨਲ ਗੌਰਮੈਂਟ 'ਤੇ ਦਬਾਅ ਨਹੀਂ ਪਾਉਂਦੀ ਕਿ ਆਹ ਚੀਜ਼ਾਂ ਸਾਨੂੰ ਉੱਥੇ ਚਾਹੀਦੀਆਂ ਨੇ, ਫਿਰ ਉਹਨਾਂ ਚਿਰ ਨਹੀਂ ਇਹ ਚੀਜ਼ਾਂ ਹੋਣੀਆਂ। ਇਸ ਲਈ ਓਵਰਆਲ ਅਪਰੋਚ ਵੀ ਬਦਲਣੀ ਪਏਗੀ। ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਮੈਂ ਪਿਛਲੇ ਦਿਨਾਂ ਦੇ ਵਿੱਚ ਕਿਸੇ ਮਿੱਤਰ ਨੂੰ ਉੱਥੋਂ ਰਿਸੀਵ ਕਰਨਾ ਸੀ, ਲੈਣਾ ਸੀ, ਮੈਂ ਪਲ ਦੀ ਪਲ ਗੱਡੀ ਲਗਾ ਕੇ ਥੋੜ੍ਹਾ ਜਿਹਾ ਅੱਗੇ ਚਲੇ ਗਿਆ। ਮੈਂ ਕਿਹਾ ਚੱਲ ਘੁੱਟ ਕੇ ਕਿਸੇ ਨੂੰ ਹਾਥੀ ਮਿਲਾ ਲੈਂਦੇ, ਆਏ ਗਏ ਨੂੰ ਗਰਮ ਜੋਸ਼ੀ ਨਾਲ, ਆਉਂਦਿਆਂ ਨੂੰ ਮੇਰੇ ਸੰਗਲਬੰਨ ਤੇ ਟਾਇਰਾਂ ਨੂੰ ਉਹਨਾਂ ਨੇ ਕਹਿੰਦੇ ਜੀ ਤੁਸੀਂ ਇੱਥੇ ਲਾ ਹੀ ਨਹੀਂ ਸਕਦੇ। ਇਸ ਤਰ੍ਹਾਂ ਦੀਆਂ ਮੁਸ਼ਕਲਾਂ ਉੱਥੇ ਦਰਜਨਾਂ ਲੋਕ ਫੇਸ ਕਰ ਰਹੇ ਸੀ। ਇਹ ਵੀ ਇੱਕ ਤਰ੍ਹਾਂ ਦੀ ਗੁੰਡਾਗਰਦੀ ਦਾ ਰੂਪ ਹੈ ਕਿ ਤੁਸੀਂ ਠੇਕੇ ਦੇ ਕੇ ਉਸ ਤੋਂ ਬਾਅਦ ਜਿਵੇਂ ਲੋਕਾਂ ਨੂੰ ਜਲੀਲ ਕਰਨੇ ਹੋ। ਇਹਦੇ ਵੀ ਕੋਈ ਨੀਤੀਗਤ ਫੈਸਲੇ ਲੈਣ ਦੀ ਲੋੜ ਆ। ਫਿਰ ਮਨ ਮਰਜ਼ੀ ਦੇ ਤੁਸੀਂ ਰੇਟ ਲਾਉਂਦੇ ਹੋ ਵੀ ਕਾਰ ਖੜੀ ਕਰਨੀ 5 ਮਿੰਟ ਲਈ ਹੈ ਜਾਂ ਨਹੀਂ ਹੈ ਜਾਂ 15 ਮਿੰਟ ਲਈ। ਇਹ ਸਾਰੀਆਂ ਗੱਲਾਂ ਐਡਰੈਸ ਕਰਨ ਦੀ ਲੋੜ ਆ। ਅੰਮ੍ਰਿਤਸਰ ਦੇ MP ਨੂੰ ਚਾਹੀਦਾ ਕਿ ਉਹ ਦਿਲ ਨਾਲ ਕੰਮ ਕਰਨ ਇਹਨਾਂ ਮਾਮਲਿਆਂ ਦੇ ਵਿੱਚ, ਲੇਕਿਨ ਅਜੇ ਤੱਕ ਮੈਨੂੰ ਲੱਗਦਾ ਬਣਦੇ ਯਤਨ ਸ਼ੁਰੂ ਹੋਏ ਹੀ ਨਹੀਂ। ਬਾਕੀ ਗੱਲਾਂ ਤਾਂ ਸੈਕੰਡਰੀ।